ਮੰਡੀ ਲਾਦੂਗਾ ਦੇ ਕੁਝ ਦੁਕਾਨਦਾਰ ਮੌਜੂਦ ਨੇ ਸਾਡੇ ਨਾਲ, ਕਰਦੇ ਆ ਗੱਲਬਾਤ। ਹਾਂਜੀ, ਕੀ ਨਾਮ ਹੈ ਜੀ ਆਪਣਾ? ਸਤੀਸ਼ ਕੁਮਾਰ ਜੀ। ਕਿੱਥੋਂ ਰਹਿਣ ਵਾਲੇ ਹੋ? ਲਾਦੂਗਾ ਮੰਡੀ ਦੇ। ਕੀ ਕੰਮ ਕਰਦੇ ਹੋ? ਰੇਹੜੀ ਲਾਈਦੀ ਜੀ। ਕਾਹਦੀ ਰੇਹੜੀ ਲਗਾਉਂਦੇ ਹੋ? ਪਕੌੜਿਆਂ ਦੀ। ਅੱਛਾ ਜੀ, ਕਰਫਿਊ ਕਾਰਨ ਬਿਲਕੁਲ ਕੰਮ ਕਰ ਠੱਪ ਹੈ? ਬਿਲਕੁਲ ਜੀ, 5 ਦਿਨ ਹੋਏ ਬਿਲਕੁਲ ਕੰਮ ਬੰਦ ਪਿਆ ਜੀ। ਕੋਈ ਖਾਣ ਨੂੰ ਕੋਈ ਨੀ, ਨਾ ਕੋਈ ਨੁਮਾਇੰਦਾ ਆਇਆ ਸਰਕਾਰ ਦਾ। ਅੱਛਾ ਜੀ। ਸਰਕਾਰ ਕਹਿੰਦੀ ਘਰ ਘਰ ਰਾਸ਼ਨ ਪਹੁੰਚਾਵਾਂਗੇ, ਕੋਈ ਬੰਦਾ ਨੀ ਸਾਡੇ ਕੋਲ ਆਇਆ। ਜੋ ਹੈਲਪ ਨਾਲ ਨੰਬਰ ਦਿੱਤੇ ਨੇ ਉਹ ਵੀ ਬਿਜੀ ਆਉਂਦੇ ਨੇ ਜੀ, ਲੱਗਦਾ ਹੀ ਨਹੀਂ। ਹੁਣ ਕੀ ਮੰਗ ਕਰ ਰਹੇ? ਮੰਗ ਜੀ, ਸਰਕਾਰ ਦੇਵੇ ਕੋਈ ਨਾ ਕੋਈ। ਹਫ਼ਤਾ ਹੋਇਆ ਕਣਕ ਦੇ ਪਰਚੇ ਖਰੀਦੇ, ਨਾ ਹੀ ਸਾਨੂੰ ਕਣਕ ਮਿਲੀ ਹੈ ਨਾ ਕੁਛ ਮਿਲਿਆ ਜੀ। ਬਿਲਕੁਲ ਵਿਹਲੇ ਬੈਠਿਆਂ ਹੀ ਕਰੇ। ਠੀਕ ਹੈ ਜੀ। ਸਰ ਕੀ ਨਾਮ ਹੈ ਜੀ ਤੁਹਾਡਾ? ਮੋਹਨ ਲਾਲ। ਕੀ ਕੰਮ ਕਾਰ ਕਰਦੇ ਹੋ ਤੁਸੀਂ? ਮਜ਼ਦੂਰੀ ਕਰਦੇ ਜੀ। ਅੱਛਾ ਜੀ। ਕਰਫਿਊ ਦਾ ਅਸਰ ਕਿੰਨਾ ਕੁ ਹੈ ਸ਼ਹਿਰਾਂ ਦੇ ਵਿੱਚ, ਮੰਡੀ ਲਾਦੂ ਕੱਚ ਕਿੰਨਾ ਕੁ ਅਸਰ ਹੈਗਾ? ਸਾਰਾ ਹੀ ਅਸਰ ਹੈਗਾ ਜੀ, ਬਿਲਕੁਲ ਕਾਰੋਬਾਰ ਠੱਪ ਨੇ, ਵਿਹਲੇ ਬੈਠੇ ਹੈ। ਅੱਛਾ ਜੀ। ਕੈਪਟਨ ਸਾਹਿਬ ਕਹਿੰਦੇ ਟਰਾਲੀਆਂ ਭੀਜ ਕੇ ਰਾਸ਼ਨ ਨਹੀਂ ਆਉਣਗੀਆਂ, ਘਰ ਘਰ ਵੰਡਾਂਗੇ। ਨਾ ਟਰਾਲੀ ਆਈ, ਨਾ ਸਬਜ਼ੀ ਆਈ, ਨਾ ਰਾਸ਼ਨ ਆਇਆ, ਨਾ ਦਵਾਈ ਆਈ, ਕੁਛ ਨਹੀਂ ਆਇਆ। ਠੀਕ ਹੈ ਜੀ। ਕੱਖ ਨਹੀਂ ਆਇਆ। ਕੋਈ ਸਰਕਾਰੀ ਬੰਦਾ ਨਹੀਂ ਆਇਆ ਤੁਹਾਡੇ ਕੋਲ? ਪਤਾ ਕੋਈ ਬੰਦਾ ਨਾ MLA ਆਇਆ, ਨਾ MP ਆਇਆ, ਨਾ ਸਰਪੰਚ ਤੱਕਰ ਨਹੀਂ ਆਇਆ ਚੁੱਕ ਗਿਆ ਮਾਰ। ਠੀਕ ਹੈ ਜੀ। ਹਫ਼ਤਾ ਹੋ ਗਿਆ, 7 ਦਿਨ ਅੰਦਰ ਤੇਰੇ ਬੈਠੇ ਹੈਗੇ ਆ, ਜੇ ਬਾਹਰ ਨਿਕਲੇ ਪੁਲਿਸ ਡੰਗਾ ਮਾਰਦੇ ਆ ਕੇ। ਠੀਕ ਹੈ ਜੀ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਕੁਮਾਰ ਜੀ। ਕਿੱਥੋਂ ਰਹਿਣ ਵਾਲੇ? ਕੀ ਕੰਮ ਕਾਰ ਕਰਦੇ? ਦੇਖੇ ਕੰਮ ਕਰੇ, 2 ਮਹੀਨੇ ਹੋਏ ਕੰਮ ਛੱਡੇ ਹੋਇਆ, ਕੰਮ ਹੈ ਹੀ ਨਹੀਂ ਕਰੀ ਕਿ ਵਿਹਲੇ ਬੈਠੇ ਸਾਰੇ ਕੰਮ ਹੁੰਦੇ ਨਹੀਂ, ਕੋਈ ਦੇ ਨਹੀਂ ਰਿਹਾ, ਕੋਈ ਮਜ਼ਦੂਰੀ ਵਾਸਤੇ ਕੋਈ ਪੈਸੇ ਆਉਂਦੇ, ਲੋਕੀ ਖਾ ਰਹੇ, ਸਾਨੂੰ ਕੋਈ ਦਿੰਦਾ ਕੋਈ, ਖੜੇ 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 ਦਾਣੇ ਕੋਈ ਖਾਣ ਨੂੰ। ਠੀਕ ਹੈ ਜੀ। ਜੋ ਸਰਕਾਰ ਦਾਵਾ ਕਰ ਰਹੀ ਹੈ ਕਰ ਗਿਆ ਰਾਸ਼ਨ ਪਹੁੰਚਾਉਣ ਦਾ, ਉਹ ਹੈ ਹੀ ਸਾਡੇ ਕੋਲ, ਹੈ ਕੋਈ ਕੁਝ ਵੀ ਨਹੀਂ ਹੈ, ਸਾਡੇ ਕੋਲ ਹੈ ਹੀ ਨਹੀਂ ਕੁਝ, ਬਾਜ਼ਾਰ ਬਿਲਕੁਲ ਬੰਦ ਨੇ। ਹਾਂਜੀ। ਠੀਕ ਹੈ। ਸਾਡੇ ਨਾਲ ਮੌਜੂਦ ਨੇ ਮੰਡੀ ਲਾਦੂਕਾ ਦੇ ਸਾਬਕਾ ਮੈਂਬਰ ਰਜੇਸ਼ ਕੁਮਾਰ, ਗੱਲਬਾਤ ਕਰਦੇ ਆ। ਹਾਂਜੀ ਸਰ, ਕਿੰਨਾ ਕੁ ਅਸਰ ਹੈ ਮੰਡੀ ਲਾਦੂਕਾ ਦੇ ਵਿੱਚ ਕਰਫਿਊ ਦਾ? ਬਹੁਤ ਹੀ ਮਾੜਾ ਆ ਗਈ ਜੋ ਮੋਦੀ ਸਰਕਾਰ ਨੇ, ਜੋ 22 ਤਰੀਕ ਤੋਂ ਜਨਤਾ ਕਰਫਿਊ ਕਿਹਾ ਗਿਆ ਸੀਗਾ। ਹਾਂਜੀ। 22 ਤੋਂ ਬਾਅਦ ਉਹਨਾਂ ਦਾ ਇਹ ਐਲਾਨ ਆਇਆ ਕਿ 15 ਅਪ੍ਰੈਲ ਤੱਕ ਹੀ ਕਰਫਿਊ ਚੱਲਣ ਦਿਓ। ਹਾਂਜੀ। ਇਸ ਦੇ ਨਾਲ ਗਰੀਬ ਬੰਦੇ ਨੂੰ ਤਾਂ ਬਹੁਤ ਹੀ ਜ਼ਿਆਦਾ ਮਾਰ ਪੈ ਰਹੀ ਹੈ। ਹਾਂਜੀ। ਜਿਸ ਦੇ ਘਰ ਤੱਕ ਰਾਸ਼ਨ ਹੈ, ਖਾਣ ਪੀਣ ਨੂੰ ਖਾ ਪੀ ਰਿਹਾ ਚੱਲ ਰਿਹਾ, ਜਿਸ ਦੇ ਘਰ ਬਿਲਕੁਲ ਕੋਈ ਸਬਜ਼ੀ ਦਾਲ ਆਟਾ ਹੈ ਹੀ ਨਹੀਂ ਖਾਣ ਨੂੰ, ਹਾਂਜੀ, ਉਹਨੂੰ ਕੋਈ ਸਰਕਾਰ ਵੱਲੋਂ ਕੋਈ ਦਹਿਜ ਨਹੀਂ, ਕੋਈ ਗਰੀਬ ਬੰਦੇ ਦੇ ਬੈਂਕ ਚ ਕੋਈ ਅਕਾਊਂਟ ਚ ਪੈਸਾ ਨਹੀਂ, ਕੋਈ ਜਿਹਨਾਂ ਦੇ ਕੋਈ ਹੈ ਕੋਈ 4 ਮਰਲੇ ਜ਼ਮੀਨ ਉਹਨਾਂ ਦੇ ਉਲਟਾ ਸਰਕਾਰ ਪੈਸੇ ਪਾ ਰਹੀ ਖਾਤਿਆਂ ਚ। ਹਾਂਜੀ। ਜੇ ਪੁੱਛਣ ਤੇ ਆਈਏ ਤੇ ਕਹਿੰਦੇ ਜੀ ਉਹ ਤਾਂ ਜੋ ਜ਼ਮੀਨਾਂ ਦੇ ਉਹਨਾਂ ਦੇ ਪੈਸੇ ਪੈਣੇ ਖਾਤੇ ਚ, ਗਰੀਬ ਬੰਦੇ ਦੇ ਕਾਹਦੇ ਪੈਸੇ ਪੈਣੇ ਆ। ਹਾਂਜੀ। ਬਹੁਤ ਮਾੜਾ ਹਾਲ ਹੈ ਜੀ ਇੱਥੇ ਲਾਦੂਕਾ ਦੇ ਵਿੱਚ। ਬਾਕੀ ਜੋ ਸਾਰੇ ਇੱਥੇ ਜਨਤਾ ਇਕੱਠੀ ਹੋਈ ਹੈ, ਤੁਹਾਨੂੰ ਦੇਖਣ ਨੂੰ ਪਤਾ ਲੱਗਿਆ ਹੀ ਹੈ, ਬਹੁਤ ਮਾੜਾ ਹਾਲ ਹੋਇਆ, ਖਾਣ ਪੀਣ ਨੂੰ ਹੈ ਨਹੀਂ ਘਰ ਘਰ ਦੇ ਵਿੱਚ, ਬਹੁਤ ਜੀ ਮਾੜਾ ਹੀ ਹਾਲ ਹੈ ਜੋ ਮੰਡੀ ਲਾਦੂਕਾ ਦੇ ਵਿੱਚ ਕਰਫਿਊ ਲੱਗ ਰਿਹਾ। ਜੇ ਕੋਈ ਘਰ ਤੋਂ ਬਾਹਰ ਨਿਕਲਦਾ ਤਾਂ ਪੁਲਿਸ ਨੇ ਬਖਸ਼ਦੀ, ਕਿੱਧਰ ਕੋਈ ਜਾਵੇ, ਸਾਰਾ ਦਿਨ ਘਰੇ ਟਾਈਮ ਪਾਸ ਕਰਨਾ ਕੋਈ ਸੌਖੀ ਗੱਲ ਹੈ? ਜੋ ਦੁਕਾਨਦਾਰ ਰੇਹੜੀ ਲਾਉਣ ਵਾਲਾ ਮਜ਼ਦੂਰ ਬੰਦਾ ਜਿਹਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰੇ ਨਹੀਂ ਆਉਣਾ, ਉਹਨੂੰ ਸਾਰਾ ਦਿਨ ਘਰ ਦੇ ਵਿੱਚ ਰਹਿਣਾ, ਤਾਲਾ ਲਾ ਕੇ ਰਹਿਣਾ, ਉਹਨੇ ਬਹੁਤ ਔਖਾ ਹੁੰਦੇ ਹਫ਼ਤੇ ਜੀ। ਠੀਕ ਹੈ, ਚਲੋ ਉਹਨਾਂ ਨੂੰ ਕੋਈ ਸਹਾਇਤਾ ਦਿੱਤੀ ਜਾਵੇ, ਜੇ ਕਰਫਿਊ ਲਗਾਇਆ ਗਿਆ ਤਾਂ ਉਹਨਾਂ ਦੇ ਘਰ ਕੋਈ ਰਾਸ਼ਨ ਪਾਣੀ, ਕੋਈ ਆਟਾ ਦਾਲ,
ਘਰ ਘਰ ਸਰਕਾਰ ਨੂੰ ਚਾਹੀਦਾ ਪਹੁੰਚਾਉਣਾ, ਪਰ ਸਰਕਾਰ ਦਾ ਇਸ ਪਾਸੇ ਕੋਈ ਖਿਆਲ ਨਹੀਂ ਹੈਗਾ ਜੀ। ਠੀਕ ਹੈ ਜੀ, ਬਹੁਤ